ਸ਼ਲੋਕ। ਦੇਨਹਾਰ ਪ੍ਰਭ ਛੋੜ ਕੈ ਲਾਗੈ ਆਨ ਸੁਆਏ। ਨਾਨਕ ਕਹੂ ਨ ਸੀਜਈ ਬਿਨ ਨਾਵੈ ਪਤ ਜਾਏ। ਇਸ ਸ਼ਲੋਕ ਵਿੱਚ ਸਤਿਗੁਰ ਜੀ ਉਪਦੇਸ਼ ਕਰਦੇ ਹਨ, ਦੇਨਹਾਰ ਨੂੰ ਛੱਡ ਕੇ ਜੇ ਤੂੰ ਹੋਰ ਮਾਇਆ ਦੇ ਕੰਮਾਂ ਵਿੱਚ ਲੱਗਿਆ ਹੋਇਆ ਹਾਂ, ਆਨ ਸੁਆਏ ਦਾ ਮਤਲਬ ਸੱਚ ਦੇ ਗਿਆਨ ਤੋਂ ਇਲਾਵਾ ਦੂਸਰੇ ਹੋਰ ਸਵਾਰਥ ਜਾਂ ਕੰਮ ਉਹਨਾਂ ਵਿੱਚ ਲੱਗਿਆ ਹੋਇਆ ਹਾਂ, ਉਸ ਦੇ ਨਾਲ ਤੇਰਾ ਸਮਾਂ ਵਿਅਰਥ ਜਾਏਗਾ ਅਤੇ ਕੋਈ ਤੈਨੂੰ ਸਮਝ ਨਹੀਂ ਆਵੇਗੀ, ਸਗੋਂ ਕਿ ਨਾਮ ਤੋਂ ਬਗੈਰ ਤੇਰੀ ਪਤ ਚਲੀ ਜਾਵੇਗੀ, ਭਾਵ ਤੇਰੀ ਕੋਈ ਇੱਜ਼ਤ ਨਹੀਂ ਹੋਵੇਗੀ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹੁਕਮ ਕੀਏ ਮਨ ਭਾਵਦੇ ਰਾਹੇ ਭੀੜੇ ਅੱਗੇ ਜਾਵਣਾ। ਭਾਵ ਜੇ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਾਂਗੇ ਤਾਂ ਉਸ ਦੇ ਨਾਲ ਕੀ ਹੋਣਾ, ਸਗੋਂ ਕਿ ਬੁੱਧੀ ਹੋਰ ਵੀ ਘੱਟ ਜਾਵੇਗੀ, ਕਿਉਂਕਿ ਸੰਸਾਰੀ ਗਿਆਨ ਦੇ ਨਾਲ ਜਾਂ ਸੰਸਾਰੀ ਕੰਮਾਂ ਕਾਜਾਂ ਦੇ ਨਾਲ ਮਨ ਨੂੰ ਮੈਲ ਹੋਰ ਲੱਗਦੀ ਜਾਂਦੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੰਨ ਕਾਏ ਰਾਤੜਿਆ ਵਾਟ ਦਹੇਲੀ ਰਾਮ। ਹੁਣ ਇਹ ਜਿਹੜਾ ਰਸਤਾ ਹੈ, ਇਹ ਤਾਂ ਜਿਵੇਂ ਗੁਰਬਾਣੀ ਦਾ ਵਾਕ ਹੈ, ਖਨਿਉ ਕੀ ਬਾਲੋਂ ਨਿੱਕੀ ਬੜਾ, ਕਿ ਜੇ ਹੁਕਮ ਵਿੱਚ ਚੱਲੇਗਾ ਤਾਂ ਇਹਦੇ ਗਿਆਨ ਵਿੱਚ ਵਾਧਾ ਹੋ ਸਕਦਾ, ਪਰ ਜੇ ਉਹਦੇ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲੇਗਾ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ ਕਿ 84 ਲੱਖ ਜੋਨੋਂ ਪਾਈ ਮਾਨ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁੱਕੇ ਆਵੇ ਜਾਵੇ ਜੋਨੀ ਭਰਮਾਇੰਦਾ। ਭਾਵ ਕਿ ਜੇ ਹੁਣ ਇੱਥੇ ਆ ਕੇ ਗਲਤੀ ਕਰ ਗਿਆ ਤਾਂ ਫਿਰ ਇਹ ਜੂਨਾਂ ਵਿੱਚ ਮੁੜ ਆਉਂਦਾ ਰਹੇਗਾ। ਇਸ ਲਈ ਇਸ ਨੂੰ ਇਸ ਰਸਤੇ ਤੇ ਬਹੁਤ ਹੀ ਸੂਝਵਾਨ ਤਰੀਕੇ ਨਾਲ ਫੂਕ ਕੇ ਕਦਮ ਤੁਰਨ ਦੀ ਲੋੜ ਹੈ। ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਸ 'ਤੇ ਚੱਲਣ ਦੀ ਲੋੜ ਹੈ, ਨਹੀਂ ਤਾਂ ਮੁੜ ਕੇ ਫਿਰ ਹੋਰ ਛੋਟੀਆਂ ਜੂਨਾਂ ਵਿੱਚ ਜਾ ਸਕਦਾ ਹੈ। ਅਸ਼ਟਪਦੀ। 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਬਿਖੋਟ ਗਵਾਵੈ। ਇਸ ਅਸ਼ਟਪਦੀ ਵਿੱਚ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜੇ ਇਸ ਨੂੰ ਜੋ 10 ਵਸਤੂਆਂ ਮਿਲੀਆਂ ਹਨ ਉਹਨਾਂ ਨੂੰ ਭੁੱਲ ਜਾਂਦਾ ਜਾਂ ਪਿੱਛੇ ਪਾ ਦਿੰਦਾ ਹੈ ਅਤੇ ਫਿਰ ਇੱਕ ਵਸਤ ਦੀ ਡਿਮਾਂਡ ਕਰਦਾ ਹੈ, ਮੰਗ ਕਰਦਾ ਹੈ, ਅਤੇ ਜਦੋਂ ਉਹ ਵਸਤ ਨਹੀਂ ਮਿਲਦੀ ਤਾਂ ਇਹ ਆਪਣਾ ਵਿਸ਼ਵਾਸ ਗਵਾ ਬਹਿੰਦਾ ਹੈ ਸੱਚ ਵੱਲੋਂ ਅਤੇ ਹੋਰ ਜਗ੍ਹਾ 'ਤੇ ਵਸਤਾਂ ਮੰਗਣ ਲਈ ਤੁਰ ਪੈਂਦਾ ਹੈ। ਏਕ ਪੀ ਨਾ ਦੇ 10 ਪੀ ਹਿਰਲੇ ਤੋ ਮੂੜਾ ਕਹੋ ਕਹਾ ਕਰੇ। ਇਸ ਪੰਕਤੀ ਵਿੱਚ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜੇ ਇਹ ਵਸਤੂ ਜਿਹੜੀ 11ਵੀਂ ਮੰਗਦਾ ਹੈ ਇਹ ਨਾ ਦੇਣ ਅਤੇ ਪਹਿਲੀਆਂ 10 ਵੀ ਵਾਪਸ ਲੈ ਲੈਣ ਤਾਂ ਇਹ ਜਿਹੜਾ ਮੂਰਖ ਹੈਗਾ ਕੀ ਕਰ ਸਕਦਾ ਹੈ। ਜਿਸ ਠਾਕਰ ਸਿਉ ਨਾਹੀਂ ਚਾਰਾ ਤਾਕੋ ਕੀਜੈ ਸਦ ਨਮਸਕਾਰਾ। ਕਿ ਜਿਸ ਠਾਕਰ ਦੇ ਅੱਗੇ ਸਾਡਾ ਕੋਈ ਚਾਰਾ ਨਹੀਂ ਹੈ ਉਸ ਨੂੰ ਤਾਂ ਸਦਾ ਨਮਸਕਾਰ ਹੀ ਕਰਨੀ ਬਣਦੀ ਹੈ। ਜਾ ਕੇ ਮਨ ਲਾਗਾ ਪ੍ਰਭ ਮੀਠਾ ਸਰਬ ਸੁਖ ਤਾਹੂ ਮਨ ਬੂਠਾ। ਭਾਵ ਕਿ ਜਿਸ ਦੇ ਹਿਰਦੇ ਵਿੱਚ ਸੱਚ ਦਾ ਗਿਆਨ ਜਾਂ ਹੁਕਮ ਚੰਗਾ ਲੱਗ ਜਾਂਦਾ ਹੈ ਜਾਂ ਭਾ ਜਾਂਦਾ ਹੈ ਤਾਂ ਸਮਝ ਲਓ ਕਿ ਸਾਰੇ ਹੀ ਸੁੱਖ ਉਸ ਨੂੰ ਪ੍ਰਾਪਤ ਹੋ ਗਏ ਹਨ। ਜਿਸ ਜਨ ਆਪਣਾ ਹੁਕਮ ਮਨਾਇਆ ਸਰਬ ਥੋਕ ਨਾਨਕ ਤਿਨਿ ਪਾਇਆ। ਇੱਥੇ ਜਿਹੜਾ ਸ਼ਬਦ ਜਨ ਬਹੁਵਚਨ ਹੈ, ਭਾਵ ਜਿਨ੍ਹਾਂ ਜਨਾਂ ਨੂੰ ਜਾਂ ਜਿਨ੍ਹਾਂ ਜਨਾਂ 'ਤੇ ਤੇਰੀ ਬਖਸ਼ਿਸ਼ ਹੋਈ ਹੈ ਉਹਨਾਂ ਨੂੰ ਹੁਕਮ ਦੀ ਸਮਝ ਆਈ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੇਵਕ ਕੋ ਏਹਾ ਵਡਿਆਈ ਜਾ ਕੋ ਹੁਕਮ ਮਨਾਏ। ਭਾਵ ਸੇਵਕ ਦੇ ਤਾਂ ਹੱਥ ਵਿੱਚ ਕੁਛ ਨਹੀਂ, ਇਹ ਸਭ ਤੇਰੀ ਵਡਿਆਈ ਹੈ ਕਿ ਜਿਸ ਕਰਕੇ ਸੇਵਕ ਨੂੰ ਇਸ ਚੀਜ਼ ਦੀ ਸਮਝ ਆ ਗਈ ਹੈ। ਸੋ ਜਿਨ੍ਹਾਂ ਨੂੰ ਤੂੰ ਆਪਣਾ ਬਖਸ਼ਿਸ਼ ਕੀਤੀ ਹੈ ਉਹਨਾਂ ਨੂੰ ਹੀ ਹੁਕਮ ਦੀ ਸਮਝ ਆਈ ਹੈ ਅਤੇ ਉਹ ਹੀ ਤੇਰੀ ਰਜ਼ਾ ਵਿੱਚ ਜਾਂ ਤੇਰੇ ਭਾਣੇ ਵਿੱਚ ਚੱਲਦੇ ਹਨ ਅਤੇ ਉਹਨਾਂ ਨੇ ਹੀ ਸਾਰੇ ਥੋਕ ਭਾਵ ਜਨਮ ਪਦਾਰਥ ਸਫਲ ਕੀਤਾ ਹੈ ਅਤੇ ਉਹਨਾਂ ਦਾ ਹੀ ਆਇਆ ਇਸ ਸੰਸਾਰ ਵਿੱਚ ਸਫਲ ਹੋਇਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੇ ਮੱਥ। ਭਾਵ ਜਨਮ ਪਦਾਰਥ ਉਹਨਾਂ ਦਾ ਸਫਲ ਹੋ ਜਾਂਦਾ ਹੈ ਜਿਹੜੇ ਸੱਚੇ ਸ਼ਬਦ ਦੀ ਵਿਆਖਿਆ ਕਰਦੇ ਹਨ ਜਾਂ ਵਿਖਿਆਨ ਕਰਦੇ ਹਨ ਅਤੇ ਉਹਨਾਂ ਨੂੰ ਹੀ ਸੱਚੇ ਪਹਿਲ ਪ੍ਰਾਪਤ ਹੁੰਦੇ ਹਨ ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਸੱਚ ਲਿਖਿਆ ਹੁੰਦਾ ਹੈ, ਭਾਵ ਹੁਕਮ ਵਿੱਚ ਚੱਲਦੇ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹੁਕਮ ਬੂਝ ਪਰਮ ਪਦ ਪਾਈ, ਇਸ ਤੇ ਉੱਪਰ ਨਾਹੀਂ ਵਿਚਾਰ ਜਾ ਕੇ ਮਨ ਬਸਿਆ ਨਿਰੰਕਾਰ। ਭਾਵ ਜਿਨ੍ਹਾਂ ਨੇ ਹੁਕਮ ਨੂੰ ਬੁੱਝ ਲਿਆ ਹੈ ਉਹਨਾਂ ਨੇ ਪਰਮ ਪਦ ਵੀ ਪਾ ਲਈ ਹੈ ਅਤੇ ਇਸ ਜਿਹੜਾ ਭਾਵ ਆਤਮ ਗਿਆਨ ਹੈ ਇਸ ਵਰਗਾ
ਜਾਂ ਇਸ ਤੋਂ ਉੱਪਰ ਹੋਰ ਕੋਈ ਵੀ ਗਿਆਨ ਨਹੀਂ ਹੈ, ਕਿਉਂਕਿ ਉਹਨਾਂ ਦੇ ਮਨ ਵਿੱਚ ਨਿਰੰਕਾਰ ਦਾ ਆਪ ਵਾਸਾ ਹੋ ਜਾਂਦਾ ਹੈ, ਜਿਹੜੇ ਜਨਾਂ ਨੇ ਹੁਕਮ ਨੂੰ ਬੁੱਝ ਲਿਆ ਹੁੰਦਾ ਹੈ। ਅਗਣਤ ਸਾਹ ਆਪਣੀ ਦੇ ਰਾਸ, ਖਾਤ ਪੀਤ ਵਰਤੇ ਅਨੰਦ ਲਾਸ। ਅਗਣਤ ਸਾਹ ਦਾ ਮਤਲਬ ਉਹ ਇੱਕੋ ਇੱਕ ਹੈ, ਪਰਮੇਸ਼ਰ ਜਿਸ ਨੇ ਤੈਨੂੰ ਸਾਰਾ ਕੁਝ ਦਿੱਤਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਇੱਕ ਦਾਤਾ ਸਭ ਜਗਤ ਭਿਖਾਰੀਆ। ਉਹ ਗਿਣਤੀ ਤੋਂ ਪਰੇ ਹੈ, ਉਹ ਇੱਕੋ ਹੀ ਹੈ, ਹੋਰ ਉਸ ਵਰਗਾ ਕੋਈ ਨਹੀਂ ਹੈ ਜਿਸ ਨੇ ਤੈਨੂੰ ਇਹ ਸਾਰਾ ਕੁਝ ਦਿੱਤਾ ਹੈ, ਜਿਸ ਦੀ ਬਦੌਲਤ ਤੂੰ ਖਾ ਰਿਹਾ ਪੀ ਰਿਹਾ ਹੈ ਅਤੇ ਆਨੰਦ ਉਲਾਸ ਦੇ ਨਾਲ, ਖੁਸ਼ੀ ਖੇਡ ਦੇ ਨਾਲ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਆਪਣੀ ਅਮਾਨ ਕਛੂ ਬਾਹਰ ਸਾਹੋ ਲੇ, ਅਗਿਆਨੀ ਮਨ ਰੋਸ ਕਰੇ। ਜੋ ਆਪਣੀ ਦਿੱਤੀ ਹੋਈ ਅਮਾਨਤ ਵਿੱਚੋਂ ਕੋਈ ਚੀਜ਼ ਵਾਪਸ ਲੈ ਲੈਂਦਾ ਹੈ ਤਾਂ ਜਿਹੜਾ ਅਗਿਆਨੀ ਮਨ ਹੈ ਇਹ ਰੋਸ ਕਰਦਾ ਹੈ, ਇਹ ਉਹਦਾ ਵਿਰੋਧ ਕਰਦਾ ਹੈ। ਪਰ ਜਿਹੜਾ ਗਿਆਨੀ ਮਨ ਹੁੰਦਾ ਹੈ ਉਹ ਹਮੇਸ਼ਾ ਹੀ ਉਸਦੀ ਰਜਾ ਵਿੱਚ ਰਹਿੰਦਾ ਹੈ ਅਤੇ ਉਹ ਉਸਦੇ ਭਾਣੇ ਨੂੰ ਜੇ ਵੀ ਕੁਛ ਹੋ ਵੀ ਜਾਂਦਾ ਤਾਂ ਮਿੱਠਾ ਕਰਕੇ ਮੰਨਦਾ ਹੈ। ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਹੁਣ ਜਿਹੜਾ ਅਗਿਆਨੀ ਮਨ ਹੈਗਾ ਜਦੋਂ ਰੋਸ ਕਰਦਾ ਹੈ ਅਤੇ ਆਪਣੇ ਮਨ ਦੀ ਮਰਜ਼ੀ ਪਿੱਛੇ ਚੱਲਦਾ ਅਤੇ ਆਪਣੀ ਪ੍ਰਤੀਤ ਜਿਹੜੀ ਹੈਗੀ ਆ ਭਾਵ ਉਹਦੇ ਨਾਲ ਦੂਰੀ ਪੈਦਾ ਕਰ ਲੈਂਦਾ ਹੈ, ਜਿਸ ਕਰਕੇ ਉਸਦਾ ਅੱਗੇ ਤੋਂ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਜਾਂ ਗੁਰਮੁਖ ਜਾਂ ਸੱਚਖੰਡ ਵਾਲੇ ਉਸ 'ਤੇ ਵਿਸ਼ਵਾਸ ਨਹੀਂ ਕਰਦੇ। ਜਿਸ ਕੀ ਵਸਤ ਤਿਸ ਆਗਿਆ ਰਾਖੇ, ਪ੍ਰਭੂ ਕੀ ਆਗਿਆ ਮਾਨੈ ਮਾਤੇ। ਭਾਵ ਜਿਸ ਨੇ ਇਹ ਸਾਰੀਆਂ ਵਸਤੂਆਂ ਦਿੱਤੀਆਂ ਹਨ ਉਸ ਦੀਆਂ ਹੀ ਮੰਨ ਕੇ ਜੀਵਨ ਦਾ ਨਿਰਵਾਹ ਕਰਨਾ ਚਾਹੀਦਾ ਹੈ ਅਤੇ ਉਸ ਦੇ ਹੁਕਮ ਵਿੱਚ ਚੱਲਣਾ ਚਾਹੀਦਾ ਹੈ। ਉਸ 'ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਜੇ ਆਪਾਂ ਸਾਰਾ ਕੁਛ ਉਸ ਦਾ ਮੰਨ ਕੇ ਚੱਲਾਂਗੇ ਕਿਉਂਕਿ ਸੱਚਾਈ ਹੈ ਤਾਂ ਉਹ ਖੁਸ਼ ਹੋ ਕੇ ਸਾਨੂੰ ਇਸ ਤੋਂ ਵੀ 4 ਗੁਣਾ ਵੱਧ ਕਰਕੇ ਵੀ ਨਿਹਾਲ ਕਰ ਸਕਦਾ ਹੈ, ਕਿਉਂਕਿ ਨਾਨਕ ਜੀ ਕਹਿੰਦੇ ਹਨ ਕਿ ਸਾਹਿਬ ਜਿਹੜਾ ਹੈ ਉਹ ਸਦਾ ਹੀ ਦਿਆਲ ਹੈ। ਇਸ ਕਰਕੇ ਸਾਨੂੰ ਉਸ ਦੇ ਹੁਕਮ ਵਿੱਚ ਚੱਲਣਾ ਹੀ ਸਾਡੀ ਭਲਾਈ ਹੈ। ਅਸੀਂ ਅਗਿਆਨਤਾ ਵਸ ਹੋ ਕੇ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦੇ ਹਾਂ, ਪਰ ਇਸ ਨੂੰ ਤਾਹੀ ਕਰਨ ਤੋਂ ਰੋਕਣਾ ਚਾਹੀਦਾ ਹੈ ਅਤੇ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਭਉ ਕਰਕੇ ਉਸ ਅਨੁਸਾਰ ਚੱਲਣਾ ਚਾਹੀਦਾ ਹੈ। ਅਨੇਕ ਭਾਂਤ ਮਾਇਆ ਕੇ ਹੇਤ, ਸਰਪਰ ਹੋਵਤ ਜਾਨ ਅਨੇਕ। ਭਾਵ ਮਾਇਆ ਦੇ ਹਿੱਤ ਵਾਸਤੇ ਅਨੇਕ ਤਰੀਕੇ ਅਪਣਾਉਂਦਾ ਹੈ ਤਾਂ ਕਿ ਮਾਇਆ ਇਕੱਠੀ ਕੀਤੀ ਜਾ ਸਕੇ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹੰਸ ਹੇਤ ਲੋਭ ਕੋਪ, ਚਾਰੇ ਨਦੀਆਂ ਅੱਗ, ਪਵੈ ਦੱਜੈ ਨਾਨਕਾ, ਤਰੀਏ ਕਰਮੀ ਲੱਗ। ਜਿਹੜਾ ਆਪਣੇ ਸਰੀਰ ਵਾਸਤੇ ਜਿੰਨੇ ਵੀ ਇਹ ਕੋਸ਼ਿਸ਼ਾਂ ਕਰਦਾ, ਉਹਦੇ ਭਲੇ ਵਾਸਤੇ ਲੋਭ ਕਰਦਾ, ਗੁੱਸਾ ਕਰਦਾ, ਇਹ ਸਾਰੀਆਂ ਇਹ ਚਾਰੇ ਜਿਹੜੀਆਂ ਨਦੀਆਂ ਇਹ ਅੱਗ ਹਨ। ਇਹਨਾਂ ਵਿੱਚ ਪੈ ਕੇ ਅੰਦਰੋਂ ਅੰਦਰੀ ਧੁਖਦਾ ਰਹਿੰਦਾ ਹੈ। ਨਾਨਕ ਜੀ ਕਹਿੰਦੇ ਹਨ ਜੇ ਤਰਨਾ ਹੈ ਕਿਰਪਾ ਹੋ ਜਾਏ ਪਰਮੇਸ਼ਰ ਦੀ, ਜਾਂ ਜੇ ਹੁਕਮ ਵਿੱਚ ਚੱਲਣਾ ਸ਼ੁਰੂ ਕਰ ਦੇਵੇ ਤਾਂ ਇਹ ਤਰ ਸਕਦਾ ਹੈ, ਨਹੀਂ ਤਾਂ ਜਿਹੜੇ ਮਾਇਆ ਦੇ ਕਾਜ ਹੈ ਉਹ ਆਪਾਂ ਦੇਖਿਆ ਹੀ ਹੈ ਕਿ ਉਹ ਜ਼ਰੂਰ ਹੀ ਸਦਾ ਰਹਿਣ ਵਾਲੇ ਨਹੀਂ ਹੈਗੇ, ਅਨੇਤ ਹਨ। ਭਾਵ ਛਿਨ ਭੰਗਰ ਹਨ, ਥੋੜ੍ਹੀ ਦੇਰ ਵਾਸਤੇ ਹਨ, ਅਲਪ ਸੁੱਖ ਹਨ। ਬਿਰਖੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੇ ਉਹ ਮਨ ਪਛਤਾਵੈ। ਜਿਵੇਂ ਕਿ ਜੇ ਕੋਈ ਬਿਰਖ ਦੀ ਛਾਇਆ ਦੇ ਨਾਲ ਆਪਣਾ ਚਿੱਤ ਲਾਵੇ ਕਿ ਹਮੇਸ਼ਾ ਰਹਿਣ ਵਾਲੀ ਹੈ ਤਾਂ ਉਹ ਜਿਵੇਂ ਜਿਵੇਂ ਸੂਰਜ ਢਲਦਾ ਹੈ ਤਾਂ ਉਹ ਚੇਂਜ ਹੁੰਦੀ ਜਾਂਦੀ ਹੈ। ਜਾਂ ਮਾਇਆ ਦੀਆਂ ਜਿਹੜੀਆਂ ਆਪਣੇ ਸਹੂਲਤਾਂ ਹਨ ਉਹ ਵੀ ਕਿਸੇ ਸਮੇਂ ਕੋਈ ਚੀਜ਼ ਤੁਹਾਨੂੰ ਸੁੱਖ ਦਿੰਦੀ ਹੈ, ਪਰ ਥੋੜ੍ਹੀ ਦੇਰ ਬਾਅਦ ਜਾਂ ਛੇਤੀ ਹੀ ਉਸ ਤੋਂ ਬਾਅਦ ਵਿੱਚ ਦੁੱਖ ਮਹਿਸੂਸ ਹੋਣਾ ਸ਼ੁਰੂ ਹੁੰਦਾ ਹੈ, ਕਿਉਂਕਿ ਉਹ ਬਿਨਸ ਜਾਣ ਵਾਲੀ ਹੈ। ਇਸ ਕਰਕੇ ਮਨ ਵਿੱਚ ਪਛਤਾਵਾ ਹੁੰਦਾ ਹੈ। ਇਸ ਲਈ ਇਹਨਾਂ ਜਿਹੜੇ ਦੁੱਖ ਸੁੱਖ ਹੈਗੇ ਜ਼ਿੰਦਗੀ ਵਿੱਚ ਆਉਂਦੇ ਹਨ, ਇਹਨਾਂ ਨੂੰ ਬਰਾਬਰ ਮੰਨਣਾ ਚਾਹੀਦਾ ਹੈ। ਜੋ ਦੀਸੇ ਸੋ ਚਾਲਣਹਾਰ, ਲਪਟ ਰਹਿਓ ਤਹਿ ਅੰਧ ਅੰਧਾਰ। ਹੁਣ ਜੋ ਕੁਛ ਨਜ਼ਰ ਆਉਂਦਾ ਹੈ ਉਸ ਨੂੰ ਮਾਇਆ ਕਹਿੰਦੇ ਹਨ। ਜਿਵੇਂ ਕਿ ਦਸਮ ਬਾਣੀ ਵਿੱਚ ਆਉਂਦਾ ਹੈ, ਜੋ ਕੁਛ ਦ੍ਰਿਸ਼ਟੀ ਅਗੋਚਰ ਆਵਤ ਤਾਕੋ ਮਨ ਮਾਇਆ ਠਹਿਰਾਵਤ। ਜਿਹੜਾ ਵੀ ਕੁਝ ਵੀ ਸਾਡੀਆਂ ਅੱਖਾਂ ਨਾਲ ਇਹਨਾਂ ਨਾਲ ਦਿਖਾਈ ਦਿੰਦਾ ਹੈ ਗਿਆਨ ਇੰਦਰੀਆਂ ਨਾਲ, ਉਹ ਮਾਇਆ ਹੈ। ਸੋ ਜਿਹੜੀ ਮਾਇਆ ਹੈ ਇਹ ਚੱਲਣ ਵਾਲੀ ਹੈ ਅਤੇ ਇਹ ਜਿਹੜਾ ਅੰਧਾ ਹੈਗਾ ਅਗਿਆਨਤਾ ਕਰਕੇ ਉਹਦੇ ਵਿੱਚ ਉਹਦੇ ਰਸਾਂ ਕਸਾਂ ਵਿੱਚ ਫਸਿਆ ਹੋਇਆ ਹੈ। ਬਟਾਊ ਸਿਉਂ ਜੋ ਲਾਵੇ ਨੇ
ਤਾ ਕੋ ਹਾਥ ਨਾ ਆਵੇ ਕੇ। ਹੁਣ ਬਟਾਊ ਜਿਹੜਾ ਹੈਗਾ, ਬਟਾਊ ਜਿਵੇਂ ਕੋਈ ਰਸਤੇ 'ਤੇ ਚੱਲਣ ਵਾਲਾ ਹੁੰਦਾ ਹੈ, ਉਸ ਨੂੰ ਬਟਾਊ ਕਹਿੰਦੇ ਹਨ। ਹੁਣ ਜਿਹੜੇ ਇਹ ਮਨ ਹੈਗਾ, ਜਿਹੜੀ ਆਤਮਾ ਹੈਗੀ, ਇਹ ਸਰੀਰ ਬਟਾਉਂਦੀ ਹੈਗੀ ਹੈ ਅਤੇ ਸਰੀਰ ਬਦਲਦੀ ਰਹਿੰਦੀ ਹੈ। ਹੁਣ ਕੋਈ ਜੇ ਆਤਮ ਗਿਆਨ ਨੂੰ ਛੱਡ ਕੇ ਸੰਸਾਰੀ ਗਿਆਨ ਵਿੱਚ ਨਾਲ ਨਹੀਂ ਕਰੇ ਜਾਂ ਉਸ ਨੂੰ ਜ਼ਿਆਦਾ ਪਸੰਦ ਕਰੇ ਤਾਂ ਉਹ ਗਿਆਨ ਇਹਦੇ ਨਾਲ ਜਾਣ ਵਾਲਾ ਨਹੀਂ ਹੈਗਾ। ਅਤੇ ਇਸ ਲਈ ਸਰੀਰ ਛੱਡਣ ਤੋਂ ਬਾਅਦ ਇਹਦੇ ਹੱਥ ਕੁਛ ਵੀ ਆਉਣ ਵਾਲਾ ਨਹੀਂ ਹੈ। ਮਨ ਹਰਿ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲੈ ਲਾਈ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਇਹ ਮਨ, ਜਿਹੜੇ ਹਰਿ ਕੇ ਨਾਮ ਦੀ ਭਾਵ ਹਰਿ ਕੇ ਗਿਆਨ ਦੀ ਪ੍ਰੀਤ ਹੈ, ਹਰਿ ਕੇ ਗਿਆਨ ਨੂੰ ਨਾਲ ਜਿਹੜਾ ਤੇਰਾ ਲਗਾਵ ਹੈਗਾ, ਜੇ ਤੂੰ ਰੱਖੇ ਤਾਂ ਉਹ ਤੇਰੇ ਲਈ ਸੁਖਦਾਈ ਹੈ। ਅਤੇ ਕਿਉਂਕਿ ਜਿਹੜਾ ਹਰਿ ਕੇ, ਜਿਵੇਂ ਕਿ ਭਗਤ ਕਬੀਰ ਜੀ ਦਾ ਬਚਨ ਹੈ, ਗੁਰ ਕੇ ਚਰਨ ਬਸੇ ਮੇਰੇ ਹੀਰੇ, ਸੰਗ ਪਨੀਤਾ ਦੇਹੀ। ਭਾਵ ਜੇ ਗੁਰਬਾਣੀ ਦੇ ਬਚਨ ਜਾਂ ਗੁਰਬਾਣੀ ਦਾ ਉਪਦੇਸ਼ ਹਿਰਦੇ ਵਿੱਚ ਵਸਣ ਲੱਗ ਜਾਵੇ ਜਾਂ ਵਸ ਜਾਵੇ ਤਾਂ ਜਿਹੜੀ ਇਹ ਦੇਹੀ ਪੁਨੀਤ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿਹੜੀ ਹਰਿ ਕੇ ਨਾਮ ਕੀ ਮਹਿਮਾ ਉੱਚ ਹੈ ਅਤੇ ਉਹਦੀ ਪ੍ਰੀਤ ਵੀ ਸੁੱਖ ਦੇਣ ਵਾਲੀ ਹੈ। ਪਰ ਇਹ ਨਾਨਕ ਜੀ ਕਹਿੰਦੇ ਹਨ, ਕਰ ਕਿਰਪਾ ਨਾਨਕ ਆਪ ਲੈ ਲਾਈ। ਭਾਵ ਜਿਸ 'ਤੇ ਕਿਰਪਾ ਹੁੰਦੀ ਹੈ ਉਹਨੂੰ ਆਪ ਇਹ ਲਾ ਲੈਂਦਾ ਹੈ। ਹੁਣ ਆਪ ਕੌਣ ਹੈਗਾ? ਹੁਣ ਆਪ ਸਾਡਾ ਮੂਲ ਹੈਗਾ। ਹੁਣ ਜੇ ਮੂਲ ਦੇ ਨਾਲ ਆਪਾਂ ਮੂਲ ਦਾ ਗਿਆਨ ਲਈਏ, ਆਤਮਾ ਦਾ ਗਿਆਨ ਲਈਏ ਤਾਂ ਹੀ ਉਹ ਲਾਏਗਾ। ਸੰਸਾਰੀ ਗਿਆਨ ਦੀ ਤਾਂ ਉਹਨੂੰ ਲੋੜ ਨਹੀਂ ਹੈਗੀ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਾਂ ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਹੁਣ ਉਸਦਾ ਭੋਜਨ ਗਿਆਨ ਹੈ। ਜੇ ਉਸ ਨੂੰ ਗਿਆਨ ਭੋਜਨ ਦੇਵਾਂਗੇ ਤਾਂ ਉਹ ਆਪਣੇ ਨਾਲ ਆਪਣੇ ਨਾਲ ਲਾ ਲਵੇਗਾ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਹਰਿ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਈ ਜਿਉ। ਹਰਿ ਕੀ ਸੇਵਾ ਤੇ ਮਨ ਚਿੰਧਿਆ ਫਲ ਪਾਈਏ, ਦੂਜੀ ਸੇਵਾ ਜਨਮ ਬਿਰਥਾ ਜਾਏ ਜਿਉ। ਭਾਵ ਕਿ ਜਿਹੜਾ ਹਰਿ ਦਾ ਗਿਆਨ ਆ ਉਸਨੂੰ ਉਸਦੇ ਨਾਲ ਪ੍ਰੀਤ ਕਰਨੀ ਚਾਹੀਦੀ। ਭਾਵ ਉਸ ਨੂੰ ਸਮਝਣਾ ਚਾਹੀਦਾ, ਸਮਝ ਕੇ ਉਸ 'ਤੇ ਚੱਲਣਾ ਚਾਹੀਦਾ। ਅਤੇ ਹੁਕਮ ਵਿੱਚ ਜਿਵੇਂ ਜਿਵੇਂ ਚੱਲਾਂਗੇ ਤਾਂ ਫਿਰ ਪਤਾ ਲੱਗੇਗਾ। ਜਦ ਸਾਰਾ ਕੁਛ ਹੁਕਮ ਵਿੱਚ ਹੁੰਦਾ ਤਾਂ ਫਿਰ ਆਪਣੀ ਮਨ ਦੀ ਮਰਜ਼ੀ ਛੱਡਣ 'ਚ ਹੀ ਲਾਭ ਹੈ। ਅਤੇ ਜਿਵੇਂ ਜਿਵੇਂ ਆਪਾਂ ਹੁਕਮ ਵਿੱਚ ਚੱਲਾਂਗੇ ਤਿਵੇਂ ਤਿਵੇਂ ਆਪਾਂ ਨੂੰ ਅੱਗੇ ਤੋਂ ਅੱਗੇ ਗਿਆਨ ਮਿਲੂਗਾ। ਇਸ ਤਰ੍ਹਾਂ ਹਰਿ ਕੇ ਨਾਮ ਕੀ ਜਿਹੜੀ ਪ੍ਰੀਤ ਸੁਖਦਾਈ ਹੋਊਗੀ ਤੂੰ ਆਪਣੇ ਲੜ ਨਾਲ ਲਾ ਲਵੇਗਾ। ਕਿਉਂਕਿ ਜਿੰਨਾ ਚਿਰ ਆਪਾਂ ਨੂੰ ਵਿਸ਼ਵਾਸ ਹੀ ਨਹੀਂ ਹੈ ਤਾਂ ਉਹਨਾਂ ਚਿਰ ਆਪਾਂ ਨੂੰ ਗੁਰਬਾਣੀ ਦੀ ਸਮਝ ਨਹੀਂ ਆਉਂਦੀ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਜਾ ਕੇ ਮਨ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ, ਭੈ ਤੇ ਨਿਰਭਉ ਹੋਏ ਬਸਾਨਾ, ਜਿਸ ਤੇ ਉਪਜਿਆ ਤਿਸ ਮਾਹੇ ਸਮਾਨਾ। ਭਾਵ ਕਿ ਜਿਸ ਨੂੰ ਵਿਸ਼ਵਾਸ ਹੋ ਜਾਂਦਾ ਹੈ ਉਸ ਦੇ ਅੰਦਰ ਸੱਚ ਦਾ ਗਿਆਨ ਪ੍ਰਗਟ ਹੋ ਜਾਂਦਾ ਹੈ ਅਤੇ ਉਹ ਫਿਰ ਨਿਰਭਉ ਹੋ ਕੇ ਗੁਰਬਾਣੀ ਦੇ ਗੁਣ ਗਾਇਨ ਕਰਦਾ ਹੈ। ਅਤੇ ਜਿਸ ਤੋਂ ਉਪਜਿਆ ਭਾਵ ਸੱਚ 'ਚੋਂ ਆਪਾਂ ਸਾਰੇ ਪੈਦਾ ਹੋਏ ਤਾਂ ਫਿਰ ਸੱਚ ਵਿੱਚ ਹੀ ਸਮਾ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਮਿਥਿਆ ਤਨ ਧਨ ਕੁਟੰਬ ਸਵਾਇਆ, ਮਿਥਿਆ ਹਉਮੈ ਮਮਤਾ ਮਾਇਆ। ਤਨ ਮਤਲਬ ਆਪਣਾ ਸਰੀਰ, ਧਨ ਜਿਹੜਾ ਮਾਇਆ ਨਾਲ ਸੰਬੰਧਿਤ ਜਿੰਨਾ ਵੀ ਗਿਆਨ ਹੈ। ਕੁਟੰਬ, ਜੇ ਆਪਣਾ ਸਰੀਰ ਮਿਥਿਆ ਹੈ ਤਾਂ ਕੁਟੰਬ ਦਾ ਸਰੀਰ ਵੀ ਮਿਥਿਆ ਹੈ। ਅਤੇ ਇੱਥੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਕੂੜ ਰਾਜਾ ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਕੂੜ ਉਹਨੇ ਲੱਗਾ ਵਿਸਰਿਆ ਕਰਤਾਰ। ਭਾਵ ਕਿ ਜਿੰਨਾ ਵੀ ਮਾਇਆ ਦਾ ਗਿਆਨ ਹੈਗਾ ਇਹ ਮਿਥਿਆ ਹੈ। ਇਹ ਸਾਰਾ ਗਿਆਨ ਮਿਥਿਆ ਇਸ ਕਰਕੇ ਹੈ ਕਿਉਂਕਿ ਇਹ ਸੱਚਖੰਡ ਵਿੱਚ ਕੰਮ ਆਉਣ ਵਾਲਾ ਨਹੀਂ ਹੈ। ਕਿਉਂਕਿ ਮਾਇਆ ਦਾ ਸਿਰਫ ਇਹ ਸੰਸਾਰ ਵਿੱਚ ਹੀ ਹੈ ਅਤੇ ਅੱਗੇ ਇਸ ਗਿਆਨ ਦੀ ਕੋਈ ਜ਼ਰੂਰਤ ਨਹੀਂ ਹੈ, ਇਸ ਕਰਕੇ ਇਹ ਮਿਥਿਆ ਹੈ। ਹੁਣ ਜਿਹੜੀ ਮਾਇਆ ਦੇ ਨਾਲ ਮੋਹ ਹੈ, ਮਾਇਆ ਦੇ ਨਾਲ ਮੋਹ ਹੋਣ ਕਰਕੇ ਜਦੋਂ ਇਹ ਮਾਇਆ ਹਾਸਲ ਕਰਦਾ ਅਤੇ ਇਹਨੂੰ ਹੰਕਾਰ ਹੋ ਜਾਂਦਾ ਹੈ ਅਤੇ ਜਦੋਂ ਕਿਤੇ ਖੁੱਸ ਜਾਂਦੀ ਹੈ ਤਾਂ ਇਹ ਰੋਣੇ ਲੱਗ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਬ ਕੁਛ ਪਾਵੈ ਤਬ ਗਰਵ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਭਾਵ ਜਦੋਂ ਇਹਨੂੰ ਕਿਤੇ ਮਾਇਆ ਮਿਲ ਜਾਂਦੀ ਹੈ ਤਾਂ ਇਹ ਉਹਦਾ ਹੰਕਾਰ ਕਰਦਾ ਹੈਗਾ ਅਤੇ ਜਦੋਂ ਕਿਤੇ ਉਹਦੇ ਕੋਲੋਂ ਖੁੱਸ ਜਾਂਦੀ ਹੈ ਤਾਂ ਰੋਣੇ ਲੱਗਦਾ ਹੈ। ਅਤੇ ਇਸ ਕਰਕੇ ਜਿਹੜਾ ਇਹ ਮਾਇਆ ਦੇ ਨਾਲ ਜਾਂ ਹੋਰ ਦੁਨਿਆਵੀ ਚੀਜ਼ਾਂ ਦੇ ਮਿਲਣ ਨਾਲ ਕੋਈ ਅਹੁਦਾ ਮਿਲ ਗਿਆ, ਕਿਸੇ ਨੇ ਉਸਤਤ ਕਰ ਦਿੱਤੀ, ਵਡਿਆਈ ਕਰ ਦਿੱਤੀ ਤਾਂ ਉਹਦੇ ਨਾਲ ਹੰਕਾਰ ਕਰਦਾ ਹੈ।
ਪਰ ਇਹ ਸਾਰਾ ਕੁਝ ਮਿਥਿਆ ਹੈ। ਹੁਣ ਜੇ ਕੁਝ ਸੱਚ ਹੈ ਤਾਂ ਇਸ ਸਰੀਰ ਵਿੱਚ ਜਿਹੜਾ ਬੋਲਣ ਵਾਲਾ ਹੈ ਉਹ ਸੱਚ ਹੈ। ਆਪਾਂ ਦੇਖਿਆ ਹੀ ਹੈ ਕਿ ਜਦੋਂ ਕੋਈ ਵੀ ਕਹਿੰਦਾ ਕਿ ਮੇਰਾ ਸਿਰ ਦੁਖਦਾ ਜਾਂ ਮੇਰਾ ਸਰੀਰ ਕੰਮ ਨਹੀਂ ਕਰਦਾ, ਇਹਦਾ ਮਤਲਬ ਹੈ ਕਿ ਮੈਂ ਕੋਈ ਹੋਰ ਚੀਜ਼ ਹਾਂ ਅਤੇ ਮੇਰਾ ਸਰੀਰ ਕੁਝ ਹੋਰ ਚੀਜ਼ ਹੈ। ਪਰ ਆਪਾਂ ਇਸ ਚੀਜ਼ ਨੂੰ ਬੋਲਦੇ ਤਾਂ ਹੈ ਪਰ ਸਮਝਦੇ ਨਹੀਂ ਹੈ ਕਿ ਆਤਮਾ ਜਿਹੜੀ ਹੈਗੀ ਉਹ ਚੇਤਨ ਹੈ ਅਤੇ ਸਰੀਰ ਜਿਹੜਾ ਹੈਗਾ ਜੜ ਹੈਗਾ। ਸਰੀਰ ਮਿਥਿਆ ਇਸ ਕਰਕੇ ਵੀ ਹੈ ਕਿ ਕਿਉਂਕਿ ਇਸ ਸਮੇਂ ਵਿੱਚ ਹੈ ਜਿਵੇਂ ਜਿਵੇਂ ਇਹ ਸਮਾਂ ਵੱਧਦਾ ਜਾਂਦਾ ਇਹ ਪੁਰਾਣਾ ਹੋਈ ਜਾਂਦਾ ਹੈਗਾ, ਅਤੇ ਜੇ ਇਹ ਮਿਥਿਆ ਨਾ ਹੋਵੇ, ਸੱਚ ਹੋਵੇ ਤਾਂ ਇਹ ਪੁਰਾਣਾ ਨਾ ਹੋਵੇ, ਇਹਨਾਂ ਨੂੰ ਜਰਾ ਰੋਗ ਨਾ ਹੋਵੇ, ਇਸ ਕਰਕੇ ਇਹ ਮਿਥਿਆ ਹੈ। ਹੁਣ ਜਿਹੜਾ ਵਿੱਚ ਬੋਲਣ ਵਾਲਾ ਹੈ, ਆਤਮਾ ਹੈ, ਉਹ ਮਿਥਿਆ ਨਹੀਂ ਹੈ ਕਿਉਂਕਿ ਉਹ ਹਮੇਸ਼ਾ ਰਹਿਣ ਵਾਲੀ ਹੈ ਅਤੇ ਜਿਹੜੀ ਚੀਜ਼ ਹਮੇਸ਼ਾ ਰਹਿੰਦੀ ਹੈ ਉਸ 'ਤੇ ਸੱਚ ਹੀ ਹੈ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਹੁਣ ਜਿਹੜਾ ਰਾਜ ਜੋਬਨ ਧਨ ਸੰਪਤੀ ਮਾਲ ਜੋ ਵੀ ਹੈ, ਜ਼ਮੀਨ ਜਾਇਦਾਦ ਹੈਗੀ ਆ, ਇਹ ਵੀ ਸਾਰੀ ਮਿਥਿਆ ਹੈ। ਅਤੇ ਜਿਹੜਾ ਕਾਮ ਕ੍ਰੋਧ ਭਾਵ ਕਾਮਨਾਵਾਂ ਇੱਛਾਵਾਂ ਦੇ ਕਰਕੇ ਜਿਹੜਾ ਦੂਸਰੇ 'ਤੇ ਗੁੱਸਾ ਕਰਨਾ ਜਾਂ ਵਿਕਰਾਲ ਰੂਪ ਧਾਰਨ ਕਰਕੇ ਆਪਣੀ ਕਾਮਨਾਵਾਂ ਦੀ ਪੂਰਤੀ ਦੇ ਲਈ ਯਤਨ ਕਰਨਾ ਅਤੇ ਮੇਰੇ ਕੋਲ ਬਹੁਤ ਜ਼ਿਆਦਾ ਮਾਇਆ ਇਕੱਠੀ ਹੋ ਜਾਏ ਜਾਂ ਸੰਸਾਰੀ ਸੰਪਦਾ ਇਕੱਠੀ ਹੋ ਜਾਏ, ਵਿਕਰਾਲ ਰੂਪ ਧਾਰਨ ਕਰਨਾ, ਇਹ ਵੀ ਸਾਰਾ ਮਿਥਿਆ ਹੀ ਹੈ। ਮਿਥਿਆ ਰਥ ਹਸਤੀ ਅਸਭ ਬਸਤਰਾ, ਮਿਥਿਆ ਰੰਗ ਸੰਗ ਮਾਇਆ ਵੇਖ ਹਸਤਾ। ਹੁਣ ਜਿਹੜੇ ਰਥ ਆ, ਹਾਥੀ ਆ, ਘੋੜੇ ਆ, ਬਸਤਰ ਹੈ, ਇਹ ਵੀ ਸਾਰੇ ਮਿਥਿਆ ਹੀ ਹੈ, ਝੂਠੇ ਹਨ। ਇਹਨਾਂ ਨੂੰ ਵੀ ਜ਼ਰਾ ਰੋਗ ਹੈਗਾ। ਅਤੇ ਜਿਹੜੇ ਮਾਇਆ ਦੇ ਰੰਗ ਆ ਜਿਹਦੇ ਕਰਕੇ ਇਹ ਖੁਸ਼ ਹੁੰਦਾ ਹੈ, ਹੱਸਦਾ ਹੈ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਖਾਣਾ ਪੀਣਾ ਸੌਣਾ ਹੱਸਣਾ ਵਿਸਰ ਗਿਆ ਹੈ ਮਰਨਾ, ਖਾਸਮ ਵਿਸਾਰ ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ। ਹੁਣ ਇਹ ਜਿਹੜਾ ਸਾਰਾ ਕੁਛ ਮਾਇਆ ਦੇ ਰੰਗਾਂ ਵਿੱਚ ਇਹ ਖੁਸ਼ ਹੁੰਦਾ ਹੈ, ਪਰਮੇਸ਼ਰ ਨੂੰ ਭੁੱਲਿਆ ਹੋਇਆ ਹੈ, ਇਹ ਸਾਰਾ ਕੁਛ ਵੀ ਮਿਥਿਆ ਹੀ ਹੈ। ਮਿਥਿਆ ਧਰੋ ਮੋਹ ਅਭਿਮਾਨ, ਮਿਥਿਆ ਆਪਸ ਉੱਪਰ ਕਰਤ ਗਵਾਨ। ਭਾਵ ਇਹ ਝੂਠੇ ਹੰਕਾਰ ਦੀ ਖਾਤਰ, ਝੂਠੀ ਸ਼ੋਹਰਤ ਦੀ ਖਾਤਰ, ਸੰਸਾਰਿਕ ਵਸਤਾਂ ਦੇ ਨਾਲ ਮੋਹ ਦੀ ਕਰਕੇ ਦੂਸਰਿਆਂ ਦੇ ਨਾਲ ਇਹ ਧੋਖਾ ਕਰਦਾ ਹੈ, ਭਾਵ ਉਹਨਾਂ ਦੇ ਹੱਕ ਨੂੰ ਹੜੱਪਦਾ ਹੈ। ਜਿਵੇਂ ਕਿ ਔਰੰਗਜ਼ੇਬ ਨੇ ਤਾਜ ਦੀ ਖਾਤਰ ਆਪਣੇ ਪਿਓ ਨੂੰ ਅਤੇ ਹੋਰ ਆਪਣੇ ਭਰਾਵਾਂ ਨੂੰ ਧੋਖਾ ਦਿੱਤਾ ਅਤੇ ਆਪ ਰਾਜ ਸਾਂਭ ਲਿਆ। ਹੁਣ ਰਾਜ ਸਾਂਭਣ ਤੋਂ ਬਾਅਦ ਫਿਰ ਉਹ ਇਸ ਦਾ ਹੰਕਾਰ ਪੈਦਾ ਹੋਣਾ ਜਿਹੜਾ ਉਹ ਵੀ ਸੁਭਾਵਿਕ ਹੀ ਹੈ। ਇਹ ਸਾਰਾ ਕੁਝ ਮਿਥਿਆ ਹੀ ਹੈ। ਅਸਥਿਰ ਭਗਤ ਸਾਧ ਕੀ ਸਰਣ, ਨਾਨਕ ਜਪ ਜਪ ਜੀਵੈ ਹਰਿ ਕੇ ਚਰਨ। ਹੁਣ ਨਾਨਕ ਜੀ ਇੱਥੇ ਵਿਖਿਆਨ ਕਰਦੇ ਹਨ ਕਿ ਜਿਹੜੀ ਆਪਣੇ ਮੂਲ ਦੀ ਸ਼ਰਨ ਜਾਣਾ ਹੈਗਾ ਇਹ ਅਸਥਿਰ ਭਗਤੀ ਹੈ। ਅਸਥਿਰ ਦਾ ਮਤਲਬ ਹੈ ਕਿ ਅਜੇ ਥਿਰ ਨਹੀਂ ਹੈ, ਅਜੇ ਸਿਰਫ ਸ਼ਰਨ ਵਿੱਚ ਗਿਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਹਰ ਬਿਰਧ ਸੁਆਮੀ ਸੰਦਾ। ਆਪਣੇ ਮਨ ਨੂੰ ਮਾਇਆ ਵੱਲੋਂ ਹਟਾ ਕੇ ਸੱਚ ਵੱਲ ਲਾਉਣਾ ਹੈ, ਭਾਵ ਆਤਮਾ ਦੇ ਗਿਆਨ ਨੂੰ ਸਮਝਣ ਵਿੱਚ ਲਾਉਣਾ ਹੈ। ਇਸ ਨੂੰ ਅਸਥਿਰ ਭਗਤੀ ਕਿਹਾ ਹੈ ਅਤੇ ਸਾਧ ਦੀ ਸ਼ਰਨ ਜਾਣਾ ਕਿਹਾ ਹੈ। ਹੁਣ ਅੱਗੇ ਨਾਨਕ ਜੀ ਵਿਖਿਆਨ ਕਰਦੇ ਹਨ ਕਿ ਜਿਹੜਾ ਅਸੀਂ ਤਾਂ ਜਿਹੜੇ ਹਰਿ ਕੇ ਚਰਨ ਹਨ, ਭਾਵ ਹਰਿ ਕਾ ਗਿਆਨ, ਭਾਵ ਆਤਮਾ ਦਾ ਗਿਆਨ, ਭਾਵ ਬ੍ਰਹਮ ਦਾ ਗਿਆਨ, ਉਹਨੂੰ ਸਮਝ ਕੇ ਜੀਂਦੇ ਹਾਂ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਆਖਾਂ ਜੀਵਾਂ ਬਿਸਰੇ ਮਰ ਜਾਉ, ਭਾਵ ਜਿੰਨਾ ਚਿਰ ਮੈਂ ਆਖਦਾ ਹਾਂ, ਬਾਣੀ ਦਾ ਵਿਖਿਆਨ ਕਰਦਾ ਹਾਂ, ਉਨਾ ਚਿਰ ਜਿਉਂਦਾ ਹਾਂ, ਉਸ ਤੋਂ ਬਗੈਰ ਮੇਰਾ ਜਿਹੜਾ ਮਰਨ ਦੇ ਸਮਾਨ ਜੀਵਨ ਹੈ। ਹੁਣ ਇੱਥੇ ਇਹੋ ਹੀ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਸਾਨੂੰ ਆਪਣਾ ਮਾਇਆ ਵੱਲੋਂ ਧਿਆਨ ਹਟਾ ਕੇ ਸੱਚ ਨੂੰ ਸਮਝਣ ਵਿੱਚ ਲਾਉਣਾ ਚਾਹੀਦਾ ਹੈ। ਇੰਨਾ ਕਰਨ ਦੇ ਨਾਲ ਸਿਰਫ ਜਿਹੜਾ ਮਨ ਹੈਗਾ ਮਾਇਆ ਵੱਲੋਂ ਮੂੰਹ ਮੋੜਿਆ ਹੈ ਅਤੇ ਹੁਕਮ ਵਿੱਚ ਚੱਲਣ ਲੱਗਾ ਹੈ, ਅਜੇ ਇਹਦੀ ਭਗਤੀ ਪੂਰਨ ਨਹੀਂ ਹੋਈ, ਅਜੇ ਅਸਥਿਰ ਹੈ। ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਜਿਵੇਂ ਜਿਵੇਂ ਇਹ ਆਪਣੇ ਮੂਲ ਨੂੰ ਸਮਝੇਗਾ ਅਤੇ ਇਸ ਦੇ ਨਾਲ ਕੀ ਹੋਊਗਾ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਗੁਰ ਕੇ ਚਰਨ ਵਸੇ ਮੇਰੇ ਹੀਰੇ ਸੰਗ ਪਨੀਤਾ ਦੇਈ। ਜਿਵੇਂ ਜਿਵੇਂ ਗੁਰਬਾਣੀ ਦਾ ਗਿਆਨ, ਗੁਰਬਾਣੀ ਦਾ ਉਪਦੇਸ਼ ਆਪਣੇ ਮਨ ਵਿੱਚ ਵਸਾਵੇਗਾ ਤਾਂ ਇਸ ਦੀ ਜਿਹੜੀ ਹੈਗੀ ਅਗਦੇਹੀ ਗੁਪਤ ਉਹ ਪਨੀਤ ਹੋ ਸਕਦੀ ਹੈ।